हेलो प्यारे बच्चों। हाँ जी, आगे जी अपन रगड़ दे आए थे पार्ट टू ते आगे तो देखो। ठीक है जी। सो पार्ट वन काफी देर तक रिलीज होया है, पार्ट टू में थोड़ा जा टाइम लग गया। सो कोई गल नहीं जी, तुहाडे कोल पार्ट टू आज शुरू कर लेने। चैप्टर सौखा है हुण, लगातार 4-5 दिन तुहानू साइंस करा दूंगा, क्योंकि पहला मैथ दे वीडियो बनाने लग गया सी। मुढले मनुख ने अग बनाउणा किवें सिखिया, ठीक है ना। सो इहदे विच जिहड़ा हैगा अग बनाना या अग बालना सेम चीज हैगी है तुहाडे कोल। सो आपस विच उहने सिर्फ पत्थरां नूं रगड़िया सी, पत्थरां नूं रगड़ के, ठीक है। इन्नी क गल है, बहुत छोटे उत्तर ने सिर्फ पत्थरां नूं आपस विच रगड़ के तुहाडे कोल, ठीक है, वो रगड़ नाल अग लग जांदी सी। उस तों बाद आ जांदा क्वेश्चन ड्रैग की हैगी है तुहाडे कोल, ठीक है। ड्रैग तुहानूं मेरे ख्याल तुहाडी बुक दे विचों आराम नाल मिल जाएगा तुहाडे कोल। द्रव्यां द्वारा अपने विचों लंघन वालियां वस्तुओं उत्ते लगाए गए द्रव बल या ड्रैग आखते हैं, ठीक है। द्रव्यां द्वारा अपने विचों लंघन वालियां वस्तुओं उत्ते लगाए गए रगड़ बल नूं द्रव रगड़ या ड्रैग आखते हैं, ठीक है जी। सो बिल्कुल ठीक ठाक जिहड़ा क्वेश्चन हैगा तुहाडे कोल। सो आ ड्रैग हैगा, बुक खोलो अपनी, ठीक है। किस नंबर क्वेश्चन दा आंसर सीगा इह, ये क्वेश्चन सीगा दूजे का। सो क्वेश्चन नंबर 2 लगा लो इत्थे। सो बहुत इजी हैगा ये, ना उतारन दी लोड़ पई, बुक चो ला लोगे तां तुहाडे कोल जिहड़ा हैगा। जिहड़े बुक तो भी सौखे हो तां मैं लिखी जा रहे हां। असीं ट्रॉली बैग खिंचण लई रोलरस दी वरतों का क्यों करदे हां? देखो जिहड़ी ये रोलर है, जिहड़े ये रोलरस हुंदे वेलणी रगड़। सो सिंपल जी गल है, तुहाडे कोल वेलणी रगड़ सरकणशील रगड़ तों घट हुंदी है। पहली लाइन तुसीं आ लिखणी, वेलणी रगड़ सरकणशील रगड़ तो घट हुंदी है, रगड़ तो घट हुंदी है। अगर ट्रॉली बैग खिंचना आसान हुंदा है, बस ट्रॉली बैग खिंचना आसान हुंदा है, इन्ना का काम है तुहाडे को, और फुल मार्क्स मिल जाने ने तुहानूं, ठीक है। उस तो बाद कहिंदा रगड़ नूं वधाउण दे 2 तरीके दसो, ठीक है। बूटा वगैरह ते चरिया लगा लो, ट्रेड्स लगा लो, सरफेस दा खुरदरापन वधा दो। सो ये तुहानूं बुक विच आराम नाल मिल जाणा, रगड़ वधाउण दे 2 तरीके, ठीक है। रगड़ बल वधाउण दे तरीके, ठीक है। सो सिर्फ इन्ना कु संपर्क विच आउण वाली वस्तुआं दा खुरदरा उबड़ खाबड़ बना के, सो इहनूं 1 पॉइंट देख लेना, ठीक है। चलदियां सतावां उत्ते चरियां या ट्रेड्स बना के इहनूं दूजा पॉइंट लिख लेना, बस नीचे लिखण दी लोड़ नहीं, ठीक है। तां जिहड़ा हैगा तुहाडे कोल, उसने 2 चीजां पुछियां सीगियां, 2 चीजां तुसीं दस दित्तियां ते तुहाडा क्वेश्चन कंप्लीट हो गया। अदरवाइज तुसीं खुद लैंग्वेज बना लोगे ना, तां वी आराम नाल तुहानूं जिहड़ा हैगा पता लग जाएगा, कोई एड्डी रोले वाली गलबात है नहीं, ठीक है जी। सब बुक खोल के बैठो, मेरे ख्याल कुछ नहीं गा, ठीक है जी। आज दी वीडियो तो बाद फिर अगले 4 चैप्टर जिहड़े थोड़े अक्टूबर नवंबर वाले, वो अगले हफ्ते पूरे कंप्लीट कर दांगे तुहाडे को, ठीक है। कोई 2 स्थितियां दसो जदों तुसीं रगड़ अनुभव करते हो, ठीक है जी। तो 2 स्थितियां दसो तुसीं रगड़ अनुभव करते हो तुहाडे को, ठीक है जी। तो सिंपल जी गल है, जे तुसीं तुहाडे कोल ਤੁਸੀਂ ਅਗਰ ਤੁਰ ਰਹੇ ਹੋ, ਮੰਨ ਲਓ ਰੇਤੇ ਤੇ ਤੁਰ ਰਹੇ ਹੋ, ਤਾਂ ਵੀ ਤੁਸੀਂ ਰਗੜ, ਤੁਸੀਂ ਮੰਨ ਲਓ ਰੇਤੇ ਤੇ ਤੁਰ ਰਹੇ ਹੋ, ਰੇਤੇ ਤੇ ਤੁਰ ਰਹੇ ਹੋ, ਤਾਂ ਵੀ ਤੁਹਾਨੂੰ ਰਗੜ ਮਹਿਸੂਸ ਹੋਊਗੀ, ਠੀਕ ਹੈ ਜੀ। ਤੁਸੀਂ ਮੇਜ਼ ਤੇ ਰੱਖੀ ਕਿਤਾਬ ਨੂੰ ਧੱਕ ਰਹੇ ਹੋ ਤੁਹਾਡੇ ਕੋਲ, ਠੀਕ ਹੈ। ਮਤਲਬ ਜਾਂ ਤੁਸੀਂ ਰੇਤੇ ਤੇ ਤੁਰ ਰਹੇ ਹੋ, ਜਾਂ ਤੁਸੀਂ ਐਂ ਕਰੋ ਤੁਸੀਂ ਗੇਂਦ ਰੋੜ ਰਹੇ ਹੋ, ਗੇਂਦ, ਗੇਂਦ ਸਮਝਦੇ ਹੋ ਬਾਲ, ਅਗਰ ਗੇਂਦ ਤੁਸੀਂ ਜਿਹੜਾ ਹੈਗਾ ਹੈ ਸਿੱਧੀ ਕਹੋ ਕਿ ਗੇਂਦ ਰੁੜਦੀ ਰੁੜਦੀ ਰੁਕ ਜਾਂਦੀ ਹੈ, ਰੁੜਦੀ ਰੁੜਦੀ ਰੁਕ ਜਾਂਦੀ ਹੈ, ਜੇ ਰੁਕ ਜਾਂਦੀ ਹੈ ਇਹ ਵੀ ਰਗੜ ਕਾਰਨ ਹੈ, ਠੀਕ ਹੈ ਜੀ। ਤੋ ਇਹ ਸਥਿਤੀਆਂ ਜਦ ਆਪਾਂ ਰਗੜ ਅਨੁਭਵ ਕਰਦੇ ਹਾਂ ਤਾਂ ਹੀ ਆਪਾਂ ਨੂੰ ਪਤਾ ਲੱਗਦਾ ਤੁਹਾਡੇ ਕੋਲ, ਠੀਕ ਹੈ। ਸੋ ਰਗੜ ਵਧਾਉਣ ਦੇ 2 ਢੰਗ ਲਿਖੋ, ਆਹ ਕੁਐਸਚਨ ਸੇਮ ਰਿਪੀਟ ਕਰਤਾ, ਹੁਣੇ ਤੁਸੀਂ 2 ਢੰਗ ਲਿਖ ਕੇ ਆਏ ਸੀਗੇ, ਆ ਰਗੜ ਵਧਾਉਣ ਦੇ 2 ਤਰੀਕੇ ਇੱਥੇ ਢੰਗ ਕਰਤਾ, ਸੇਮ ਕੁਐਸਚਨ ਹੈ। ਸੋ ਇਹ ਪ੍ਰਸ਼ਨ ਨੰਬਰ 4 ਹੀ ਹੈ,
ठीक है जी। वो तो बाद वायुमंडल सानू डिगण वाले उल्का तो किवें बचाउंदा हैगा। जदों कोई उल्का वायुमंडल च दाखल हुंदा तां वायुमंडल दी रगड़ नाल ओह जल जांदा। तो वायुमंडल दी रगड़ नाल जदों जल जांदा हैगा तुहाडे कोल, तां जिहड़ा हैगा इह तुहाडे कोल धरती ते नहीं पहुंच रहा, या मतलब खत्म ही हो गया, डिस्ट्रॉय ही हो गया। सो इन्नी चीज है जी, और ये तुहानू मिल जानी है और ये तुहाडे कोल उरों तुसी करोगे ना। इत्थे आपां रेड ना लगा लैने, तुहानू इत्थे देखो। अपनी तेज गति कारण, उल्का पिंड द्रव रगड़ कारण वायुमंडल वायुमंडल विच प्रवेश करते समय तबाह हो जाते हैं। ठीक है, और आपां नू क्वेश्चन की है तुहाडे कोल, उल्का पिंड तो किवें बचाउंदा? तो रगड़ कारण उल्का पिंड तबाह हो जाते हैं। जो तबाह हो जाते हैं तो धरती ते पहुंचते ही नहीं गए। सो धरती ते पहुंचते ही नहीं गए तो तुसी बच गए। सो इंपॉर्टेंट है जी क्वेश्चन, ये आराम नाल तुसी इत्थों टिक कर सकते हो। सो क्वेश्चन नंबर 7 का आंसर आ जाएगा। ये क्वेश्चन नंबर 7 का तुहाडे कोल आंसर, बुक खोल के रखो, उतारण की कुछ जरूरत नहीं गी, सीधा सीधा हिसाब किताब है तुहाडे कोल। सो ये भी हो गया जी तुहाडे कोल। ठीक है, हुण आ गया क्वेश्चन, कोई दो स्थितियां लिखो जिथे रगड़ साडे लिए हानिकारक है। देखो सिंपल, अगर तां बहुत शॉर्ट लिखना है तां सिर्फ लिख दो कि बूट घस जांदे है, बूट घस जांदे है रगड़ हानिकारक होगी। गरारियां घस जांदियां, गरारियां घस जांदियां मशीनां दियां ਗਰਾਰੀਆਂ ਘਸ ਜਾਂਦੀਆਂ ਨੇ। ਠੀਕ ਹੈ, ਤੇ ਤੁਹਾਡੇ ਜੁੱਤੇ ਘਸ ਜਾਂਦੇ ਆ ਤੁਹਾਡੇ ਕੋਲ। ਉਸ ਤੋਂ ਬਾਅਦ ਵੀਅਰ ਐਂਡ ਟੀਅਰ ਸਰਫੇਸ ਦੀ ਬਹੁਤ ਹੁੰਦੀ ਹੈ। ਠੀਕ ਹੈ, ਮਤਲਬ ਤਾਪ ਪੈਦਾ ਹੁੰਦਾ ਹੈ, ਮਸ਼ੀਨਾਂ ਨੂੰ ਨਸ਼ਟ ਹੁੰਦਾ, ਤਾਪ ਹੈ ਜਿਹੜਾ, ਤਾਪ ਪੈਦਾ ਹੁੰਦਾ ਹੈ ਜੋ ਮਸ਼ੀਨਾਂ ਲਈ ਨੁਕਸਾਨਦਾਇਕ ਹੈ। ਮਸ਼ੀਨਾਂ ਜਦੋਂ ਆਪਸ ਵਿੱਚ ਗਰਾਰੀਆਂ ਕੁਛ, ਜੋ ਮਸ਼ੀਨਾਂ ਲਈ ਨੁਕਸਾਨਦਾਇਕ ਹੈ, ਨੁਕਸਾਨਦਾਇਕ ਹੈ। ਤੁਹਾਨੂੰ ਸ਼ਾਰਟ ਜਿਹਾ ਕਰਕੇ ਲਿਖਾਤਾ। ਜੇ ਤੁਸੀਂ ਬੁੱਕ ਵਿੱਚੋਂ ਵੀ ਦੇਖਣਾ, ਤੁਸੀਂ ਕਹੋ ਮੈਂ ਇੱਥੋਂ ਨਹੀਂ ਤਾਰਨਾ ਬੁੱਕ ਵਿੱਚੋਂ, ਨੋ ਪ੍ਰੋਬਲਮ। ਆ ਜੋ ਤੁਸੀਂ ਬੁੱਕ ਵਿੱਚ ਹਲੋ ਰਗੜ ਰਗੜ ਦੀਆਂ ਹਾਨੀਆਂ, ਰਗੜ ਨਾਲ ਟੁੱਟ ਭੱਜ ਹੁੰਦੀ ਹੈ, ਇਹ ਤੁਸੀਂ ਇੱਕ ਕਰ ਸਕਦੇ ਹੋ। ਵੈਸੇ ਮੈਂ ਉੱਥੇ ਲਿਖ ਦਿੱਤਾ, ਕੋਈ ਐਡੀ ਰੋਲੇ ਵਾਲੀ ਗੱਲਬਾਤ ਨਹੀਂ। ਸਟਿਲ ਜੇ ਤੁਹਾਨੂੰ ਲੱਗਦਾ, ਮੈਂ ਆਪਣੀ ਬੁੱਕ 'ਚੋਂ ਦੇਖਣਾ। ਠੀਕ ਹੈ, ਅਤੇ ਰਗੜ ਬਿਨਾਂ ਲੋੜ ਕਿਸੇ ਵਸਤੂ ਦੀ ਗਤੀ ਨੂੰ ਧੀਮਾ ਕਰ ਦਿੰਦੀ ਹੈ, ਜਾਂ ਰਗੜ ਵੱਲ ਬੇਲੋੜਾ ਤਾਪ ਪੈਦਾ ਕਰਦਾ ਹੈ। ਸੋ ਇਹ ਕੁਸ਼ਚਨ ਹੈਗਾ ਜੀ। ਜੇ ਤੁਸੀਂ ਉੱਥੋਂ ਹੀ ਕੰਫਰਟੇਬਲ ਹੋ ਤਾਂ ਜੋ ਮੈਂ ਲਿਖਿਆ ਉਹ ਲਿਖ ਦਿਓ, ਬਹੁਤ ਜ਼ਿਆਦਾ ਸੌਖਾ ਹੈਗਾ। ਠੀਕ ਹੈ, ਜੇ ਨਹੀਂ ਹੈ ਤਾਂ ਤੁਹਾਡੇ ਕੋਲ, ਚਲੋ ਕੋਈ ਚੱਕਰ ਨਹੀਂ ਗਾ। ਹੁਣ ਜਿਹੜਾ ਹੈਗਾ ਕਿ ਕਿਸ਼ਤੀਆਂ ਦੀਆਂ ਜਿਹੜੀਆਂ ਹੈਗੀਆਂ ਤੁਹਾਡੇ ਕੋਲ ਸ਼ਕਲਾਂ ਸਪੈਸ਼ਲ ਬਣਾਈਆਂ ਜਾਂਦੀਆਂ। ਸਮੁੰਦਰੀ ਜਹਾਜ਼ਾਂ, ਕਿਸ਼ਤੀਆਂ ਅਤੇ ਹਵਾਈ ਜਹਾਜ਼ਾਂ ਨੂੰ ਵਿਸ਼ੇਸ਼ ਸ਼ਕਲਾਂ ਕਿਉਂ ਦਿੱਤੀਆਂ ਜਾਂਦੀਆਂ? ਸਿਰਫ ਇੱਕ ਚੀਜ਼ ਹੈਗੀ ਹੈ ਤੁਹਾਡੇ ਕੋਲ, ਜਦੋਂ ਤੁਸੀਂ ਦਰਵ ਵਿੱਚੋਂ ਲੰਘਣਾ ਹੈ ਤਾਂ ਤੁਹਾਡੀ ਰਗੜ ਘੱਟ ਹੋ ਜਾਏ। ਤੁਹਾਡੇ ਕੋਲ ਜਿਹੜਾ ਹੈਗਾ ਦਰਵ ਰਗੜ ਘਟਾਉਣ ਲਈ ਤੇ ਚਾਲ ਵਧਾਉਣ ਲਈ, ਬਸ ਇੰਨੀ ਚੀਜ਼ ਯਾਦ ਰੱਖ ਲਿਓ, ਦਰਵ ਰਗੜ ਘਟਾਉਣ ਲਈ। ਦਰਵ ਰਗੜ ਘਟਾਉਣ ਲਈ ਹੋ ਗਿਆ ਤੁਹਾਡੇ ਕੋਲ। ਠੀਕ ਹੈ ਜੀ, ਤੇ ਵਸਤੂ ਦੀ ਚਾਲ ਵਧਾਉਣ ਲਈ ਸਪੈਸ਼ਲ ਦੀ ਚਾਲ ਵਧਾਉਣ ਲਈ। ਠੀਕ ਹੈ ਜੀ, ਤੋ ਇਹ ਕੋਈ ਐਡਾ ਲੰਬਾ ਚੌੜਾ ਚੱਕਰ ਹੈ ਨਹੀਂ ਗਾ। ਤੇ ਜੇ ਤੁਸੀਂ ਸਟ੍ਰੀਮ ਲਾਈਨ ਇੱਥੇ ਆਓਗੇ, ਇੱਥੇ ਵੀ ਮਿਲ ਜਾਏਗਾ ਤੁਹਾਨੂੰ, ਇੱਥੋਂ ਲਿਖਣਾ, ਇੱਥੋਂ ਲਿਖੋ। ਉਦੋਂ ਮੈਂ ਸੌਖਾ ਕਰਕੇ ਦਿਖਾਇਆ ਕਿ ਆਮ ਬੱਚਾ ਜਿਹੜਾ ਜ਼ਿਆਦਾ ਨਹੀਂ ਯਾਦ ਕਰ ਸਕਦਾ। ਦਰਵਾਂ ਵਿੱਚੋਂ ਲੰਘਦੇ ਸਮੇਂ ਵਸਤੂ ਅਤੇ ਜੀਵਾਂ ਨੂੰ, ਠੀਕ ਹੈ, ਤੁਸੀਂ ਇਕੱਲਾ ਵਸਤੂ ਲਿਖ ਦਿਓ, ਜੀਵ ਛੱਡ ਦਿਓ, ਦਰਵ ਰਗੜ ਵਿਰੁੱਧ ਊਰਜਾ ਦੀ ਖਪਤ ਕਰਨੀ ਪੈਂਦੀ ਹੈ। ਦਰਵ ਰਗੜ ਘਟਾਉਣ ਲਈ ਕੁਦਰਤ ਨੇ ਜਲੀ ਜੀਵਾਂ ਨੂੰ, ਉੱਡਣ ਵਾਲੇ ਜੀਵਾਂ, ਮੱਛੀਆਂ ਨੂੰ ਸਟ੍ਰੀਮ ਲਾਈਨ ਕੀਤਾ ਹੈ। ਤੁਸੀਂ ਸਮੁੰਦਰੀ ਜਹਾਜ਼, ਪਣਡੁੱਬੀਆਂ, ਕਾਰਾਂ ਵੀ ਰਗੜ। ਤੇ ਤੁਸੀਂ ਕੀ ਕਰਨਾ ਹੈਗਾ ਤੁਹਾਡੇ ਕੋਲ, ਇਹ ਤੁਸੀਂ, ਕਿਉਂਕਿ ਇਹਦੇ ਵਿੱਚ ਜੀਵਾਂ ਵਗੈਰਾ ਵੀ ਆਇਆ, ਪੰਛੀਆਂ ਵੀ, ਤੁਹਾਨੂੰ ਸਿਰਫ ਕੁਸ਼ਚਨ ਜਿਹੜਾ ਹੈਗਾ ਹੈ
ਸਿਰਫ ਕਾਰਾਂ ਬੱਸਾਂ ਤੇ ਪੁੱਛਿਆ ਗਿਆ। ਵੈਸੇ ਤਾਂ ਮਾਨਸਾ ਲਿਖਤਾਂ ਕਿਸ਼ਤੀਆਂ ਹਵਾਈ ਜਹਾਜ਼ਾਂ ਦਾ, ਜਿਹਨੇ ਉੱਥੋਂ ਨਿਤਾਰਨਾ ਤੁਹਾਡੇ ਕੋਲ ਸਮੁੰਦਰੀ ਜਹਾਜ਼, ਹਵਾਈ ਪਣਡੁੱਬੀਆਂ, ਕਾਰਾਂ ਵੀ ਦਰਬੜ ਅਗਰ ਘਟਾਉਣ ਲਈ ਪ੍ਰਵਾਹੀ ਕਰ ਦਿੱਤਾ ਜਾਂਦਾ। ਸੋ ਸਿੰਪਲ ਦਰਬੜ ਅਗਰ ਘਟਾਉਣੀ ਹੈ ਤੁਸੀਂ ਇੰਨੇ ਕੁ ਨਾਲ ਵੀ ਸਾਰ ਸਕਦੇ ਹੋ। ਕਿਸ ਦਾ ਆਨਸਰ ਹੈ, ਤੁਸੀਂ ਮੱਛੀਆਂ ਵਗੈਰਾ ਬਾਰੇ ਕੀ ਕਹਿਣਾ, ਤਾਂ ਵੀ ਚੱਲ ਜੂਗਾ। ਤੇ ਕੁਸ਼ਚਨ ਨੰਬਰ 9 ਹੈਗਾ ਤੁਹਾਡੇ ਕੋਲ, ਤਾਂ ਤੁਸੀਂ ਇੰਨਾ ਕੁ ਵੀ ਲਿਖ ਦੋਗੇ ਤੁਹਾਡੇ ਕੋਲ ਕੁਸ਼ਚਨ ਨੰਬਰ 9, ਤਾਂ ਤੁਹਾਡਾ ਕੰਮ ਬਣ ਜਾਏਗਾ। ਉਸ ਤੋਂ ਬਾਅਦ ਆ ਗਏ ਆਪਾਂ ਤੁਹਾਡੇ ਕੋਲ ਅਗਲੇ ਕੁਸ਼ਚਨ ਦੇ ਉੱਤੇ, ਠੀਕ ਹੈ। ਅਸੀਂ ਸਰਦੀਆਂ 'ਚ ਹੱਥ ਕਿਉਂ ਰਗੜਦੇ ਹਾਂ? ਰਗੜ ਪੈਦਾ ਹੁੰਦੀ ਹੈ ਔਰ ਹੱਥ ਗਰਮੀ ਮਹਿਸੂਸ ਹੁੰਦੀ ਹੈ ਤੁਹਾਡੇ ਕੋਲ, ਠੀਕ ਹੈ ਨਾ। ਤਾਂ ਰਗੜ ਕਰਕੇ ਹੱਥ ਗਰਮ ਹੁੰਦੇ ਨੇ, ਰਗੜ ਕਾਰਨ ਸਾਨੂੰ ਗਰਮੀ ਮਹਿਸੂਸ ਹੁੰਦੀ ਹੈ, ਮਤਲਬ ਰਗੜ ਕਾਰਨ ਸਾਡੇ ਹੱਥ ਜਿਹੜੇ ਹੁੰਦੇ ਉਹ ਗਰਮ ਹੁੰਦੇ ਆ। ਰਗੜ ਕਾਰਨ ਸਾਡੇ ਹੱਥ ਜਿਹੜੇ ਹੈਗੇ ਨੇ ਉਹ ਗਰਮ ਹੁੰਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਕੋਲ, ਇਹਦੇ ਨਾਲ ਅਸੀਂ ਚੰਗਾ ਅਨੁਭਵ ਕਰਦੇ ਹਾਂ, ਕਿਉਂ ਕਿਉਂਕਿ ਠੰਡ ਲੱਗ ਰਹੀ ਹੁੰਦੀ ਹੈ ਤਾਂ ਚੰਗਾ ਅਨੁਭਵ ਮਹਿਸੂਸ ਕਰਦੇ ਹਾਂ। ਠੀਕ ਹੈ, ਰਗੜ ਜ਼ਰੂਰੀ ਹੈ ਪਰ ਹਾਨੀਕਾਰਕ ਹੈ ਪਰ ਜ਼ਰੂਰੀ ਹੈ, ਉਦਾਹਰਣਾਂ ਨਾਲ ਸਮਝਾਓ, ਠੀਕ ਹੈ ਜੀ। ਹਾਨੀਕਾਰਕ ਹੈ ਪਰ ਜ਼ਰੂਰੀ ਹੈ। ਦੇਖੋ, ਜਿਵੇਂ ਤੁਸੀਂ ਤੁਰਨਾ ਹੈ ਤਾਂ ਜ਼ਰੂਰੀ ਹੈ, ਹਾਨੀ ਕੀ ਹੈ ਵੀ ਜੁੱਤੇ ਘਸਦੇ ਹੈ, ਠੀਕ ਹੈ। ਤੁਸੀਂ ਲਿਖਣਾ ਹੈ, ਠੀਕ ਹੈ, ਤਾਂ ਜ਼ਰੂਰੀ ਹੈ, ਹਾਨੀ ਕੀ ਹੈ, ਪੈਨਸਲ ਘਸਦੀ ਹੈ ਜਾਂ ਚਾਕ ਕੱਢਦਾ, ਚਾਕ ਜਾਂ ਪੈਨਸਿਲ ਹੈ ਜਿਹੜੀ ਤੁਹਾਡੀ ਉਹ ਘਸਦੀ ਹੈ, ਠੀਕ ਹੈ। ਇਸੇ ਤਰ੍ਹਾਂ ਗਰਾਰੀਆਂ ਮਸ਼ੀਨਾਂ ਲਈ ਜ਼ਰੂਰੀ ਹਨ, ਹਾਨੀ ਕੀ ਹੈ, ਘਸਦੀਆਂ ਹਨ। ਇਸੇ ਤਰ੍ਹਾਂ ਗਰਾਰੀਆਂ ਨੇ, ਇਹ ਜ਼ਰੂਰੀ ਹੈ ਮਸ਼ੀਨ ਚਲਾਉਣ ਲਈ, ਹਾਨੀ ਕੀ ਹੈ, ਤਾਪ ਪ੍ਰੋਡਿਊਸ ਹੁੰਦਾ, ਤਾਪ ਪੈਦਾ ਹੁੰਦਾ, ਮਸ਼ੀਨਾਂ ਖਰਾਬ ਹੁੰਦੀਆਂ, ਠੀਕ ਹੈ ਜੀ। ਇਹ ਤਾਂ ਇੱਕ ਆਮ ਜੀ ਸਿਚੁਏਸ਼ਨ ਸਮਝਾਈ ਹੈ, ਜੇ ਤੁਸੀਂ ਬੁੱਕ ਵਿੱਚੋਂ ਦੇਖਣਾ ਚਾਹੁੰਦੇ ਹੋ ਤਾਂ ਵੀ ਕੁਛ ਨਹੀਂ ਪੁੱਛ। ਦੇਖੋ, ਕੁਛ ਬੱਚੇ ਹੁੰਦੇ ਐਵਰੇਜ, ਉਹ ਛੋਟਾ ਚਾਹੀਦਾ ਹੁੰਦਾ, ਕੁਛ ਬੱਚੇ ਹੁੰਦੇ ਇੰਟੈਲੀਜੈਂਟ, ਉਹ ਬੜਾ ਬੜਾ ਵੀ ਲਿਖ ਲੈਂਦੇ ਆ। ਸੋ ਇਹ ਤੁਸੀਂ ਦੇਖੋ ਕਿ ਤੁਸੀਂ ਕਿਸ ਤਰ੍ਹਾਂ ਦੇ ਬੱਚੇ ਹੋ ਜੀ। ਬੁੱਕ ਤਾਂ ਬਹੁਤ ਹੀ ਜ਼ਬਰਦਸਤ ਹੈ ਨਾ ਤੁਹਾਡੀ, ਆ ਲਓ ਰਗੜ ਵੱਲ ਦੇ ਲਾਭ ਹੈ ਜਿਹੜੇ ਤੁਹਾਡੇ ਕੋਲ। ਲਗੜ ਜ਼ਰੂਰੀ ਦੁਸ਼ਮਣ ਵੀ ਜ਼ਰੂਰੀ ਹੈ, ਸਾਨੂੰ ਚੱਲਣ ਲਈ ਆਸਾਨ ਬਣਾਉਂਦਾ ਹੈ, ਠੀਕ ਹੈ। ਚੱਲਣਾ ਮੁਸ਼ਕਿਲ ਨਹੀਂ, ਚੱਲਦੇ ਸਮੇਂ ਜ਼ਮੀਨ ਤੇ ਬਲ ਲਗਾਉਂਦੇ ਹਾਂ, ਜਿਸ ਕਰਕੇ ਅਸੀਂ ਫਿਸਲਣ ਤੋਂ ਬਚ ਜਾਂਦੇ ਹਾਂ। ਫਿਰ ਤੁਹਾਡੇ ਕੋਲ ਜਿਹੜਾ ਨੁਕਸਾਨ ਕੀ ਹੈ, ਨੁਕਸਾਨ ਤੁਸੀਂ ਉਹੀ ਲਿਖਣਾ ਵੀ ਜਿਹੜੇ ਹੈਗੇ ਜੁੱਤੇ ਘਸਦੇ ਆ ਮੇਰੇ, ਠੀਕ ਹੈ ਨਾ। ਤਾਂ ਜਿਹੜਾ ਹੈਗਾ ਤੁਹਾਡੇ ਕੋਲ, ਮਤਲਬ ਜਿੱਥੇ ਜਿੱਥੇ ਜ਼ਰੂਰੀ ਹੈ, ਹੁਣ ਚੱਲਣਾ ਤੁਹਾਡਾ ਆਸਾਨ ਹੁੰਦਾ ਹੈਗਾ ਹੈ, ਠੀਕ ਹੈ, ਜੁੱਤੇ ਤੁਹਾਡੇ ਘਸਦੇ ਆ, ਤੁਹਾਨੂੰ ਲਿਖਣ ਅਤੇ ਪਕੜਨ ਯੋਗ ਬਣਾਉਂਦੇ ਆ, ਪੈਨ ਅਤੇ ਤੁਹਾਨੂੰ ਪਕੜਨ ਯੋਗ, ਠੀਕ ਹੈ। ਨੁਕਸਾਨ ਕੀ ਹੈ, ਉਹ ਕਸੂਗਾ, ਠੀਕ ਹੈ। ਰਗੜ ਵੱਲ ਜ਼ਰੂਰੀ ਮਾਤਰਾ ਵਿੱਚ ਤਾਪ ਪੈਦਾ ਕਰਦਾ ਹੈ, ਜੇ ਫਾਇਦਾ ਕਰਨਾ ਹੈ ਤਾਂ ਤੁਸੀਂ ਦੇਖੋ ਮਾਚਿਸ ਦੀ ਤੀਲੀ ਜਲਾ ਲਈ, ਇਹ ਜ਼ਰੂਰੀ ਤਾਪ ਹੈ, ਪਰ ਜੇ ਤੁਸੀਂ ਕਹੋ ਗਰਾਰੀਆਂ ਘਸ ਜਾਂਦੀਆਂ ਤਾਂ ਉਹਦਾ ਨੁਕਸਾਨ ਹੈ, ਠੀਕ ਹੈ ਜੀ। ਸੋ ਇਹ ਤੁਸੀਂ ਜਿਹੜੀ ਇਹ ਲਾਈਨਾਂ ਸਿੱਧੀਆਂ ਨਹੀਂ ਲਿਖ ਸਕਦੇ, ਇਹਨਾਂ ਨੂੰ ਕੁਛ ਕੁਛ ਮੋਡੀਫਾਈ ਕਰਨਾ ਪੈਣਾ, ਔਰ ਉਹ ਮੈਂ ਤੁਹਾਨੂੰ ਨੀਚੇ ਮੋਡੀਫਾਈ ਕਰਕੇ ਦੱਸਦਾ, ਤੁਸੀਂ ਜਿੱਦਾਂ ਤੁਹਾਨੂੰ ਅੱਛਾ ਲੱਗੇ। ਮਤਲਬ ਕੁੱਲ ਮਿਲਾ ਕੇ ਜਿੱਥੇ ਹਾਨੀਆਂ ਨੇ, ਦੇਖੋ ਤੁਰਨਾ ਜ਼ਰੂਰੀ ਹੈ, ਇਹਦਾ ਮਤਲਬ ਜ਼ਰੂਰੀ ਹੈ, ਹਾਨੀ ਜੁੱਤੇ ਘਸਦੇ, ਲਿਖਣ ਲਈ ਜ਼ਰੂਰੀ ਹੈ, ਚਾਕ ਪੈਨਸਲ ਘਸਦੀ ਹੈ, ਨਹੀਂ ਤਾਂ ਪੈਨਸਲ ਦੀ ਲੋੜ ਨਾ ਪਵੇ, ਗਰਾਰੀਆਂ ਨੇ ਜਿਹੜੀਆਂ ਮਸ਼ੀਨਾਂ ਦੇ ਜ਼ਰੂਰੀ ਨੇ ਮਸ਼ੀਨਾਂ ਚਲਾਉਣ ਲਈ, ਪਰ ਤਾਪ ਪੈਦਾ ਹੁੰਦਾ ਤਾਂ ਗਰਾਰੀਆਂ ਘਸਦੀਆਂ ਨੇ, ਠੀਕ ਹੈ। ਰਗੜ ਘਟਾਉਣ ਦੇ ਕੁਝ ਤਰੀਕੇ, ਹੁਣ ਰਗੜ ਘਟਾਉਣ ਦੇ ਤਰੀਕੇ ਕੀ ਨੇ ਜੀ, ਤੁਸੀਂ ਪੇਂਟ ਕਰਕੇ ਰਗੜ ਘਟਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਵੇਲਣੀ ਰਗੜ ਕਰਕੇ ਕਰ ਸਕਦੇ ਹੋ, ਤੁਹਾਡੇ ਕੋਲ ਤੁਸੀਂ ਪਾਊਡਰ ਪਾ ਕੇ ਕਰ ਸਕਦੇ ਹੋ, ਤੁਸੀਂ ਤੇਲ ਗਰੀਸ ਲਗਾ ਸਕਦੇ ਹੋ, ਤਾਂ ਮਤਲਬ ਤੁਹਾਡੇ ਕੋਲ ਜਿਹੜਾ ਹੈਗਾ ਬਹੁਤ ਆਪਸ਼ਨਾਂ ਨੇ ਤੁਹਾਡੇ ਕੋਲ। ਮਤਲਬ ਸਤਾਵਾਂ ਨੂੰ ਸਮਤਲ ਕਰਨਾ ਹੈ ਆਪਾਂ, ਤੇਲ ਗਰੀਸ, ਠੀਕ ਹੈ, ਤੇਲ ਗਰੀਸ ਆਦਿ ਨਾਲ ਸਤਾਵਾਂ ਸਮਤਲ, ਠੀਕ ਹੈ ਜੀ, ਤੇਲ ਗਰੀਸ ਆਦਿ ਨਾਲ ਸਮ ਉਹ ਤੋਂ ਬਾਅਦ ਜਿਹੜਾ ਹੈਗਾ ਹੈ ਉਸ
तो बाद दूसरी दूजे नंबर ते की कर सकते हो, जिम्मे पाउडर का यूज है, पाउडर की वरतों किथे करते हो, कैरम बोर्ड ते रगड़ घटाने का एक भी तरीका है तो सतह नु समतल बना के सतह ही वधिया बना लो, सतह नु समतल बना के ठीक है, तो सतह नु भी आप समकोण बना सकते हैं थोड़े को ठीक है। सो ये जिहड़ियां चीजा हैगियां थोड़े को, तुसी होर चीजा ऐड कर सकते हो पेंट करके, मतलब सरकनशील नु वेलनी रगड़ विच बदल के, सरकनशील नू वेलनी रगड़ विच बदल के ठीक है जी। विशेष आकार दे के जिवें हुणे आपां स्ट्रीमलाइन किया सी, विशेष आकार तो देखो जी एनिया मैं लिखती हाँ। सो जे जिहड़ा बच्चा छोटा महसूस करता, छोटा अक्ख लेना चाहता पर नंबर फुल लेना चाहता, वही चीज कर लियो, नहीं तो फिर बुक विच नाल दी नाल टिक कराए हुए ने, तुसी बुक विच टिक कर लियो जिदा अच्छा लगे। तो मैं सेकंड पार्ट करवा दिता जी तुहाडे को ठीक है जी। हुण इस तो बाद जिहड़ा हैगा जे तुहानूं कोई किसी चैप्टर की रिक्वायरमेंट है तो मैनूं कमेंट्स दस दिओ, नहीं तो फिर मैं अपनी मर्जी नाल तो करवाई जाऊंगा ठीक है जी। सो सबसक्राइब जरूर कर दिओ जी, बड़ी मेहनत कर रहे हैं, थैंक यू।